ਅੱਜ ਅਸੀਂ ਆਖਰੀ ਚरण ਵਿੱਚ ਪਹਿਲੇ ਦਿਨ ਦੇ ਪਹੁੰਚ गए हैं जिथे अमृता प्रीतम जी ਦੀਆਂ ਰਚਨਾਵਾਂ ਦਾ ਗਾਇਨ ਕੀਤਾ ਜਾਏਗਾ। और ये गल बड़ी दिलचस्प है और ध्यान देने की मांग करती है कि अमृता जी ਦੀਆਂ ਰਚਨਾਵਾਂ ਜਿੰਨੀਆਂ संगीत ਦੇ ਵਿੱਚ ਰੁਚੀਆਂ ਹੋਈਆਂ ਨੇ ਉਨੀ ਉਹਨਾਂ ਦੀ ਰਚਨਾ ਦਾ ਗਾਇਨ ਨਹੀਂ ਅਜੇ ਤੱਕ ਹੋਇਆ, ਰਿਕਾਰਡ ਹੋਇਆ ਜਾਂ ਚੀਜ਼ਾਂ ਸਾਹਮਣੇ ਆਈਆਂ। ਇੱਕ ਦੋ ਚੀਜ਼ਾਂ ਆਈਆਂ ਨੇ ਸੁਰਿੰਦਰ ਕੌਰ ਹੋਰਾਂ ਦਾ ਜਾਂ ਇਸ ਤਰ੍ਹਾਂ, ਤਾਂ ਅਜੇ ਕਿ ਉਪਰਾਲਾ ਸੀ ਪੰਜਾਬੀ ਵਿਭਾਗ ਵੱਲੋਂ ਜਿਸ ਦੀ ਦੇਖ ਰੇਖ, ਜਿਸ ਦਾ ਸਹਿਯੋਗ ਪੰਜਾਬ ਆਰਟਸ ਕੌਂਸਲ ਕਰ ਰਹੀ ਹੈ। ਤੇ ਸਾਡੀ ਯੂਨੀਵਰਸਿਟੀ ਦੇ ਦੋ ਬਹੁਤ ਹੋਣਹਾਰ ਤੁਹਾਡੇ ਸਾਥੀ ਨੇਹਾ ਡੋਗਰਾ ਜਿਹੜੇ ਕੰਪਿਊਟਰ ਸਾਇੰਸ ਦੇ ਵਿੱਚ ਆਪਣੀ PhD ਕਰ ਰਹੇ ਨੇ, ਔਰ ਨਾਲ ਸੁਨੀਲ ਸਜਲ ਜਿਹੜੇ ਮਿਊਜ਼ਿਕ ਡਿਪਾਰਟਮੈਂਟ ਦੇ ਵਿਦਿਆਰਥੀ ਨੇ ਔਰ ਉਹ ਵੀ PhD ਕਰ ਰਹੇ ਨੇ। ਇਹ ਦੋਨੋਂ ਹੋਣਹਾਰ ਸਾਡੇ ਕਲਾਕਾਰ ਅੱਜ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਪਹਿਲਾ ਗੀਤ ਜੁਗਲਬੰਦੀ ਦੇ ਰੂਪ ਵਿੱਚ ਨੇਹਾ ਡੋਗਰਾ ਔਰ ਸੁਨੀਲ ਸਜਲ ਪੇਸ਼ ਕਰਨਗੇ। ਫਿਰ ਤੈਨੂੰ ਯਾਦ ਕੀਤਾ, ਅੱਗ ਨੂੰ ਚੁੰਮਿਆ ਸਾਂ। ਅਸਲ ਵਿੱਚ ਇਸ਼ਕ ਦਾ ਅਨੁਭਵ ਇੱਕ ਅੱਗ ਨੂੰ ਪਛਾਣਨ ਵਾਂਗ ਹੈ। ਜਿਸ ਤਰ੍ਹਾਂ ਜਿਗਰ ਮੁਰਾਦਾਬਾਦੀ ਹੋਰਾਂ ਨੇ ਵੀ ਲਿਖਿਆ ਕਿ ਇਹ ਇਸ਼ਕ ਨਹੀਂ ਆਸਾਂ, बस इतना समझ लीजिए एक आग का दरिया है और डूब के जाना है। दुष्यंत कुमार ने भी इश्क के एक होर रंग नूं, मुहब्बत के एक होर रंग नूं लिखिया कि मेरे सीने में नहीं सो तेरे सीने में सही, मेरे सीने में नहीं तो तेरे सीने में सही, हो कहीं भी आग लेकिन आग जलनी चाहिए। एक मेरा अपना शेर सी कि होरां वांगू नेरा ढाउंदे रात बराते जी लैना सी, दिल नूं जेकर अग न लगदी मैं चानण तो की लैना सी। इस तरह धरती दी मुहब्बत दी ये अग जिस विच सेक दे नाल नाल रोशनी भी हुंदी है, उस अग नूं अमृता होरां ने अपनी रचना दे विच लिया। फिर तैनूं याद कीता, अग नूं चुम्मिया सां, इश्क प्याला जहर दा एक घुट फिर मंगिया सां। नेहा डोगरा और सुनील सजल जुगलबंदी के रूप में अमृता जी की रचना नाल अज की इस शाम का आगाज़ करें।